भाई मिर्च तां लड़ी आ, सिमरन कौर तागरी दे गाने राही उन्हां सारियां दे मिर्च लड़ी आ जिहड़ियां नंगेजवाद फैलाउंदियां ने ते या फिर जिहड़ियां उस नंगेजवाद नूं सपोर्ट करदियां ने। उन्हां विच साडियां कुछ पंजाबी फिल्म हस्तियां भी शामिल ने ते हुण उह इह स्टोरियां पा रहियां ने कि सिमरन कौर तागरी ने इस गाने राही अपनी पुरानी सोच जाहिर कीती आ। ਉਹ ਚਾਹੁੰਦੀ ਆ ਕਿ ਔਰਤਾਂ ਅਜੇ ਵੀ ਗੁਲਾਮ ਰਹਿਣ, ਔਰਤਾਂ ਅਜੇ ਵੀ ਪਰਦੇ ਦੇ ਪਿੱਛੇ ਰਹਿਣ। ਕਿਉਂ? ਤੁਹਾਡੀ ਨਜ਼ਰ 'ਚ ਸਿਰਫ ਆਪਣਾ ਜਿਸਮ ਦਿਖਾਉਣਾ, ਸੋਸ਼ਲ ਮੀਡੀਆ 'ਤੇ ਛੋਟੇ ਕੱਪੜੇ ਪਾ ਕੇ ਫੋਟੋਆਂ ਵੀਡੀਓ ਪਾਉਣੀਆਂ ਕਿ ਸਿਰਫ ਇਹੀ ਆਜ਼ਾਦੀ ਆ? ਮੇਰੇ ਵਰਗੀਆਂ ਜਾਂ ਫਿਰ ਮੈਂ ਜਾਂ ਫਿਰ ਮੇਰੇ ਵਰਗੀਆਂ ਹੋਰ ਕੁੜੀਆਂ ਜਿਹੜੇ ਸੂਟ ਪਾ ਕੇ ਜਾਂ ਪੂਰੇ ਕੱਪੜੇ ਪਾ ਕੇ ਫੋਟੋਆਂ ਵੀਡੀਓ ਪਾਉਂਦੀਆਂ ਨੇ ਕਿ ਅਸੀਂ ਗੁਲਾਮ ਆ ਕਿਸੇ ਦੇ? ਕਿ ਸਾਨੂੰ ਆਜ਼ਾਦੀ ਨਹੀਂ ਮਿਲੀ ਅਜੇ ਤੱਕ? ਮੈਂ ਆਪਣੀ ਜ਼ਿੰਦਗੀ ਪੂਰੀ ਖੁੱਲ੍ਹ ਕੇ ਜਿਉਂਦੀ ਹਾਂ, ਆਪਣਾ ਹਰ ਸ਼ੌਂਕ ਪੂਰਾ ਕਰਦੀ ਹਾਂ, ਮੈਨੂੰ ਮੇਰੇ ਘਰਦਿਆਂ ਦੀ ਪੂਰੀ ਸਪੋਰਟ ਆ, ਮੈਨੂੰ ਕੋਈ ਰੋਕ ਟੋਕ ਨਹੀਂ ਆ, ਉਹ ਕਹਿੰਦੇ ਜੋ ਤੂੰ ਕਰਨਾ ਕਰ। ਪਰ ਫਿਰ ਵੀ ਇੱਕ ਸ਼ਰਮ ਹੁੰਦੀ ਆ, ਉਹ ਸ਼ਰਮ ਦੇ ਦਾਇਰੇ ਦੇ ਅੰਦਰ ਰਹਿ ਕੇ ਮੈਂ ਆਪਣੀ ਜ਼ਿੰਦਗੀ ਜੀ ਰਹੀ ਹਾਂ ਅਤੇ ਮੈਂ ਪੂਰੀ ਖੁਸ਼ ਹਾਂ ਆਪਣੀ ਜ਼ਿੰਦਗੀ 'ਚ, ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਨਜ਼ਰ ਆਉਂਦੀ ਆਪਣੀ ਜ਼ਿੰਦਗੀ 'ਚ। ਕਿਉਂ? ਤੁਹਾਡੀ ਨਜ਼ਰ 'ਚ ਸਿਰਫ ਉਹੀ ਆਜ਼ਾਦੀ ਆ ਕਿ ਔਰਤ ਆਪਣਾ ਜਿਸਮ ਦਿਖਾਵੇ, ਜਿਸਮ ਦੀ ਨੁਮਾਇਸ਼ ਕਰੇ ਅਤੇ ਉਹਨੂੰ ਹੀ ਆਜ਼ਾਦ ਮੰਨਿਆ ਜਾਵੇਗਾ? ਆਜ਼ਾਦੀ ਇੱਥੇ ਹੋਣੀ ਚਾਹੀਦੀ ਆ, ਨਾ ਕਿ ਜਿਸਮ ਦਿਖਾਉਣ 'ਚ। ਜਿਹਨੂੰ ਤੁਸੀਂ ਆਜ਼ਾਦੀ ਕਹਿੰਦੀਆਂ ਹੋ ਨਾ, ਇਹ ਆਜ਼ਾਦੀ ਨਹੀਂ, ਤੁਹਾਨੂੰ ਤੁਹਾਡੇ ਘਰ ਵਾਲਿਆਂ, ਤੁਹਾਡੇ ਪਰਿਵਾਰ ਵਾਲਿਆਂ ਵੱਲੋਂ ਮਿਲੀ ਆਜ਼ਾਦੀ ਦੀ ਦੁਰਵਰਤੋਂ ਆ। ਅਤੇ ਫਿਰ ਕੁਛ ਇਹ ਕਹਿਣਗੀਆਂ ਕਿ ਸਾਡੀ ਪਰਸਨਲ ਲਾਈਫ ਆ, ਅਸੀਂ ਜੋ ਮਰਜ਼ੀ ਕਰੀਏ ਆਪਣੀ ਲਾਈਫ, ਤੁਹਾਨੂੰ ਸਾਡੇ ਬਾਰੇ ਬੋਲਣ ਦਾ ਕਿੰਨੇ ਹੱਕ ਦਿੱਤਾ? ਬਈ ਜੇ ਤਾਂ ਤੁਹਾਡੀ ਪਰਸਨਲ ਲਾਈਫ ਆ ਤਾਂ ਤੁਹਾਨੂੰ ਪਰਸਨਲ ਰੱਖੋ। ਜਦੋਂ ਤੁਸੀਂ ਆਪਣੀਆਂ ਸਟੋਰੀਆਂ ਵੀਡੀਓ ਨੰਗੀਆਂ ਹੋ ਕੇ ਸੋਸ਼ਲ ਮੀਡੀਆ 'ਤੇ ਪਾ ਦਿੰਦੀਆਂ, ਉਹ ਤਾਂ ਤੁਹਾਡੀ ਪਰਸਨਲ ਲਾਈਫ ਨਹੀਂ ਰਹਿੰਦੀ, ਉਹ ਪਬਲਿਕ ਦੀ ਲਾਈਫ, ਪਬਲਿਕ ਬਣ ਜਾਂਦੀ ਆ ਅਤੇ ਪਬਲਿਕ ਨੂੰ ਉਸ ਬਾਰੇ ਪੁਆਇੰਟ ਆਫ ਵਿਊ ਦੇਣ ਦਾ ਪੂਰਾ ਹੱਕ ਆ। ਸੋ ਸਾਡੇ ਵੱਲੋਂ ਤਾਂ ਸਿਮਰਨ ਕੌਰ ਤਾਦਰੀ ਨੂੰ ਸਲਿਊਟ ਆ ਕਿ ਉਹਨੇ ਆਪਣੇ ਪੂਰੇ ਗਟਸ ਦਿਖਾਏ ਅਤੇ ਇੱਦਾਂ ਦਾ ਇੱਕ ਗਾਣਾ ਕੱਢਿਆ ਜਿਹੜਾ ਕਿ ਸਿੱਧਾ ਤੁਹਾਡੇ ਵਰਗੀ ਸੋਚ ਰੱਖਣ ਵਾਲੀਆਂ ਦੇ ਮੂੰਹ 'ਤੇ ਲਫੇੜਾ ਆਏ। ਅਤੇ ਆਪਾਂ ਚਾਹੁੰਦੇ ਹਾਂ ਕਿ ਇਹੋ ਜਿਹੇ ਗਾਣੇ ਹੋਰ ਵੀ ਆਉਂਦੇ ਰਹਿਣ, ਕਿਉਂਕਿ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਗਾਣੇ ਦੀ ਪੂਰੀ ਲੋੜ ਆ। ਸੋ ਹੈਟਸ ਆਫ ਟੂ ਯੂ ਸਿਮਰਨ ਕੌਰ ਤਾਦਰੀ, ਪੂਰੀ ਸਪੋਰਟ ਹੈ ਤੁਹਾਨੂੰ ਸਾਡੀ।